सानू कोई भी किसी भी तरह की किसी तरह का जस्टिस मिले। तो इन्होंने हूँ EDGP लाया है, प्रिजन्स लाया है हरप्रीत सिंह सिद्धू नूं, जो पहला FIR च भी इनवॉल्व सीगे। सानू डर है बिक्रम जी की जान का, उन्हां दी जान नूं खतरा है जेल च। सानू डर है कि उन्हां ते कुछ प्लांट कर दिया जाएगा, होर कोई नवी FIR उन्हां ते फाइल कर दी जाऊगी। जिहड़ा कुछ उन्हां दी माता जी ते गुजर रहा है, साडी बच्चां ते गुजर रहा है, वो सानू पता है। 3 महीने हो गए ने उन्हां दे माता जी रोई जा रहे ने, कोई नहीं समझ सकता। जो उन्हां दे बच्चां नूं अज सारियां दी छुट्टियां चल रही ने, साडे बच्चां दे पिता उत्थे है नहीं। जिहड़ा साडे ते गुजर रही है सानू पता है। हुण सानू डर है कि हुण ये बंदा की करूगा साडे नाल। इस गल लई असीं गवर्नर साहब नूं रिप्रेजेंटेशन दे के आए हैं कि सानू कोई तां इंसाफ देवे। बस यही बेनती करन आए सी असीं इत्थे। देखो आपां सारे जानते हाँ कि हरप्रीत सिंह सिद्धू जिहड़े ADGP प्रिजन लाए गए ने, इन्हां दा साडे परिवार दे नाल पुरानी रंजिश हैगी जी। हरप्रीत सिद्धू मेरे सगी चाची दे सगी भैन दे पुत ने, ते बचपन तो ही इन्हां दे साडे परिवार दे नाल, ते खास तौर ते हरप्रीत ते विक्रम दे विच बचपन तो ही एक दूजे दे नाल इन्हां दी लगदी रही है। मेरे चाची जी का जब दुखद देहांत होया ते इन्हां दे हरप्रीत जी दे परिवार ने साडे मजीठा परिवार नूं उहदे जिम्मेवार ठहराया। इत्थे ताई कि उन्हां ने साडी चाची दे जिहड़े बच्चे ने उन्हां दे भी प्रॉपर्टियां ते जब्त करके उन्हां दे नाल भी लड़ाइयां हैगियां। ते जद मेरे दादा जी हरप्रीत सिद्धू दे पिता जी नूं मिलन वास्ते गए सी, उन्हां दे गनमैन रहे, मेरे दादा जी ते गोलियां चलाई सी। इतिहास है साडे परिवार दा, इन्नी रंजिश हैगी। जिस कारण जब कैप्टन साहब ने झूठी सौ खाई सी कि 4 हफ्तियां च नशे खत्म कर दांगा, इस हरप्रीत सिद्धू नूं बनाया गया सीगा सिट दा इंचार्ज। पूरे 5 साल नशे कांग्रेस दे टाइम किथे तो किथे पहुंचे। ओदे बाद चन्नी साहब दे टाइम च इस हरप्रीत सिद्धू ने विक्रम दे खिलाफ जो कुछ कीता, झूठा केस बनान च जो इन्हां दी भूमिका रही, सब कुछ हरप्रीत सिद्धू दे निगरानी च होया। ते हुण इह नवीं सरकार जिहड़ी बनी है, इत्थे भी हरप्रीत सिद्धू ने पूरा अपना दखल अंदाजी करके हुण इस सरकार ने उहनूं प्रिजन्स दा ADGP बनाता हैगा। ते साडे वल्लों बिल्कुल क्लियर हैगा कि इह इंसान जिहदा रंजिश साडे परिवार दे नाल पुरानी हिस्ट्री सारी सामने हैगी, जे पिछली सरकार ने 3-3 DGP बदल के, AGs बदल के, SSP BOIs बदल के उन्होंने झूठे केस विक्रम दे उत्ते कीते, ते इस सरकार ने भी 3 महीनिया च सुपरिटेंडेंट 3 बदलते जेल दे, जिस जेल च विक्रम है, ADGP बदल चे, ते हुण इहनूं प्रिजन दा इंचार्ज बनाता। मतलब अज गुनीब नूं ते मैनूं इस गल दा फिकर है ते डर है कि विक्रम नूं खत्म करन वास्ते इह हरप्रीत सिद्धू कोई भी कदम चक सकदा है, उहनूं जानी नुकसान पहुंचाण वास्ते या झूठे इहदे उत्ते होर केस बनाउण वास्ते। सब कुछ अज पंजाब च बाहर असीं हालात देख रहे हां की हैगे, दिन दिहाड़े की कुछ हो रहा, अपने आप नूं सारे डर। बहुत वड्डा या तो कोई माड़ा केस बनाने वास्ते, क्योंकि इन्हां नूं कुछ लभिया नहीं अज तक, ना ही कुछ हैगा। परमात्मे उत्ते ते अदालत उत्ते साडा पूरा भरोसा हैगा, लेकिन इस इंसान की जिहड़ी पुरानी रंजिश कड्ढन वास्ते मेरे भरा दा की हशे कर सकदा है, इह फिकर असीं गवर्नर साहब नूं दे के आए हां। गवर्नर साहब नूं रिप्रेजेंटेशन दित्ती है, उस रिप्रेजेंटेशन नूं पढ़ के
ਉਹ ਸਾਨੂੰ ਜੋ ਵੀ ਉਹ ਕਾਰਵਾਈ ਕਰਨਗੇ ਉਹ ਕਰਨਗੇ। ਅਸੀਂ ਤਾਂ ਮੰਗਿਆ ਕਿ ਇਸ ਬੰਦੇ ਨੂੰ ਹਟਾਉਣਾ ਚਾਹੀਦਾ ਹੈਗਾ ਕਿਉਂਕਿ ਸਾਨੂੰ ਜਦੋਂ ਤਾਈਂ ਉਹ ਪ੍ਰਿਜ਼ਨਸ ਦਾ ਇੰਚਾਰਜ ਹੈਗਾ ਸਾਡੇ ਭਰਾ ਦੇ ਜਾਨ ਨੂੰ ਖਤਰਾ ਹੈਗਾ। ਗਵਰਨਰ ਸਾਹਿਬ ਨੂੰ ਅਸੀਂ ਰੈਪ੍ਰੈਜ਼ੈਂਟੇਸ਼ਨ ਦਿੱਤੀ ਹੈ ਉਹ ਰੈਪ੍ਰੈਜ਼ੈਂਟੇਸ਼ਨ ਪੜ੍ਹ ਕੇ ਜੋ ਉਹਨਾਂ ਨੇ ਐਕਸ਼ਨ ਲੈਣਾ ਉਹ ਲੈਣਗੇ। ਕੋਰਟ 'ਚ ਤਾਂ ਆਲਰੇਡੀ ਆਪਾਂ ਗਏ ਹੋਏ ਹੈਗੇ ਕੇਸ ਆਪਣੇ ਜੱਜ ਸਾਹਿਬ ਨੇ ਰਿਜ਼ਰਵ ਆਰਡਰ ਰਿਜ਼ਰਵ ਹੈਗਾ ਰੈਗੂਲਰ ਬੇਲ ਐਪਲੀਕੇਸ਼ਨ ਚੱਲ ਰਹੀ ਹੈ ਜੋ ਕੁਝ ਸਾਡੇ ਕਾਨੂੰਨੀ ਅਧਿਕਾਰ ਹੈ ਅਸੀਂ ਜ਼ਰੂਰ ਪਰਸੂ ਕਰਾਂਗੇ। ਮੈਡਮ ਇੱਕ ਇਨ ਡਿਊ ਕੋਰਸ ਜ਼ਰੂਰ ਕੀਤਾ ਜਾਵੇ ਨਹੀਂ ਕਾਰਵਾਈ ਕਰਦੇ ਕੀ ਅਕਾਲੀ ਦਲ ਉਹਦੇ ਬਾਰੇ ਕੀ ਐਕਸ਼ਨ ਕਰੇਗਾ ਦੇਖਾਂਗੇ ਜੀ। ਹੁਣ ਅੱਜ ਤੱਕ ਦੋ ਦਿਨ ਪਹਿਲੇ ਉਹਨਾਂ ਨੂੰ ਬਣਾਇਆ ਹੈ ਜਿਹੜੀ ਸਰਕਾਰ ਆਉਂਦੀ ਹੈ ਹਰਪ੍ਰੀਤ ਸਿੱਧੂ ਨੂੰ ਬਣਾ ਦਿੰਦੀ ਹੈ ਤਾਂ ਕਿ ਲੋਕਾਂ ਦਾ ਧਿਆਨ ਭਟਕਾਇਆ ਜਾ ਸਕੇ ਕਿ ਉਹਨਾਂ ਦੇ ਨਾਕਾਮੀਆਂ ਕਿੰਨੀਆਂ ਹੈਗੀਆਂ ਤੇ ਝੂਠੇ ਕੇਸਾਂ 'ਚ ਇਹੋ ਜਿਹੀ ਚੀਜ਼ਾਂ ਕਰਕੇ ਲੋਕਾਂ ਦਾ ਧਿਆਨ ਭਟਕਾਇਆ ਜਾ ਤੇ ਹਰਪ੍ਰੀਤ ਸਿੱਧੂ ਨੂੰ ਫੜਦੇ ਨੇ ਜਿਹਦੇ ਕੋਲ ਇੰਨੀ ਸਾਰੀ ਪਾਵਰ ਸੀਗੀਆਂ ਜਦੋਂ ਵੀ ਇਹ ਬਣਿਆ ਹੈਗਾ। ਕੈਪਟਨ ਸਾਹਿਬ ਨੇ ਜਦ ਬਣਾਇਆ ਇਹਨੂੰ ਐਸਟੀਐਫ ਦਾ ਹੈਡ ਡਰੱਗਸ ਨੂੰ ਖਤਮ ਕਰਨ ਵਾਸਤੇ ਇਹ ਡੀਜੀਪੀ ਨੂੰ ਵੀ ਨਹੀਂ ਰਿਪੋਰਟ ਕਰਦਾ ਸੀ ਇੰਨੀ ਤਾਕਤ ਇਹਦੇ ਕੋਲ ਸੀਗੀ ਜੋ ਮਰਜ਼ੀ ਕਰ ਸਕਦਾ ਸੀ ਤਾਂ ਡਰੱਗਸ ਕਿੱਥੇ ਸੀ ਤਾਂ ਅੱਜ ਕਿੱਥੇ ਪਹੁੰਚ ਗਏ। ਇੰਨਾ ਨਕੰਮਾ ਬੰਦਾ ਹੈ ਲੇਕਿਨ ਫਿਰ ਵੀ ਇਹਨੂੰ ਪਲੰਪ ਪੋਸਟਿੰਗਸ ਇਸ ਕਰਕੇ ਮਿਲਦੀ ਰਹੀਆਂ ਨੇ ਕਿਉਂਕਿ ਮਜੀਠੀਆ ਨੂੰ ਫਿਕਸ ਕਰਨਾ ਹੈ ਬਸ ਇੱਕ ਏਜੰਡਾ ਹੁੰਦਾ ਹੈ ਬਾਕੀ ਬਿਲਕੁਲ ਗੁੱਡ ਫਾਰ ਨਥਿੰਗ ਨਾਕਾਮ ਬੰਦਾ ਹੈਗਾ ਫੇਲਡ ਬੰਦਾ ਹੈਗਾ। ਡਰੱਗਸ ਕਿਤੇ ਤੋਂ ਕਿਤੇ ਪਹੁੰਚ ਗਏ ਪੂਰੀ ਸਰਕਾਰਾਂ 'ਚ ਇਹਨੇ ਲਾਹਾ ਲਿੱਤਾ ਤੇ ਹੁਣ ਇਸ ਸਰਕਾਰ 'ਚ ਵੀ ਇਸੇ ਕਰਕੇ ਇਹਨੂੰ ਦਿੱਤਾ ਗਿਆ ਹੈਗਾ ਕਿ ਤੂੰ ਹੁਣ ਧਿਆਨ ਭਟਕਾਉਣ ਵਾਸਤੇ ਇਸ ਬੰਦੇ ਨੂੰ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੇਜਰੀਵਾਲ ਦੇ ਖਿਲਾਫ ਵਿਕਰਮ ਨੇ ਮਾਨਹਾਨੀ ਦਾ ਕੇਸ ਕਰਕੇ ਕੇਜਰੀਵਾਲ ਤੋਂ ਮਾਫੀ ਮੰਗਵਾਈ ਸੀਗੀ। ਸੰਜੇ ਸਿੰਘ ਦਾ ਅਜੇ ਵੀ ਡਿਫੇਮੇਸ਼ਨ ਕੇਸ ਚੱਲ ਰਿਹਾ ਹੈ ਕੇਜਰੀਵਾਲ ਤੇ ਸਾਰੇ ਆਪਣੀ ਪੂਰੀ ਰੰਜਿਸ਼ ਕੱਢਣ ਵਾਸਤੇ ਅੱਜ ਇਹ ਸਾਰਾ ਕੁਝ ਵਿਕਰਮ ਦੇ ਨਾਲ ਇਹ ਸਰਕਾਰ ਵੀ ਕਰ ਰਹੀ ਹੈ। ਪਿਛਲੀ ਸਰਕਾਰਾਂ ਨੇ ਵੀ ਕੀਤਾ ਤੇ ਇਹ ਸਰਕਾਰ ਦਾ ਤਾਂ ਇਹਨਾਂ ਦਾ ਏਜੰਡਾ ਹੀ ਹੋਰ ਵੱਖ ਲੈਵਲ ਦਾ ਹੈ ਤੇ ਆਹੀ ਕਾਰਨ ਹੈ ਕਿ ਸਾਡੇ ਪਰਿਵਾਰ ਦੇ ਨਾਲ ਪੁਰਾਣੀ ਰੰਜਿਸ਼ ਰੱਖਣ ਵਾਲੇ ਨੂੰ ਅੱਜ ਪ੍ਰਿਜ਼ਨ ਦਾ ਬਣਾਤਾ ਤੇ ਉਹ ਪ੍ਰਿਜ਼ਨ ਜਿੱਥੇ ਅੱਜ ਮੇਰਾ ਭਰਾ ਹੈਗਾ ਅੱਜ ਇਸ ਬੰਦੇ ਦੇ ਅੰਡਰ ਹੈ ਜਿਹੜਾ ਬੰਦਾ ਕੁਝ ਵੀ ਕਰ ਸਕਦਾ ਹੈ ਭਾਵੇਂ ਉਹਦੇ ਉੱਤੇ ਕੁਝ ਪਲਾਂਟ ਕਰੇ ਭਾਵੇਂ ਉਹਨੂੰ ਨੁਕਸਾਨ ਪਹੁੰਚਾਏ ਭਾਵੇਂ ਉਹਦੀ ਜਾਨ ਤੱਕ ਲੈ ਸਕਦਾ ਹੈ। ਸਾਨੂੰ ਇਸ ਚੀਜ਼ ਦਾ ਡਰ ਹੈ ਜਿਹਦੇ ਕਰਕੇ ਅਸੀਂ ਗਵਰਨਰ ਸਾਹਿਬ ਕੋਲ ਆਏ ਤੇ ਹਰਪ੍ਰੀਤ ਸਿੱਧੂ ਮੈਂ ਕਚਹਿਰੀ ਦੀ ਗੱਲ ਦੱਸ ਦੂੰਗਾ ਕਿ ਓਫੀਸ਼ੀਅਲੀ ਅਸੀਂ ਰਿਸਪੋਂਡੈਂਟ ਅਰੇ ਕੀਤਾ ਹੋਇਆ ਜਿਹੜੀ ਵੀ ਪਟੀਸ਼ਨ ਅਸੀਂ ਭਾਵੇਂ ਸੁਪਰੀਮ ਕੋਰਟ 'ਚ ਫਾਈਲ ਕੀਤੀ ਹੈ ਇਹ ਫੈਮਿਲੀ ਦੀ ਰੰਜਿਸ਼ ਉਹਦੀ ਮੈਲੀਫਾਈਡੀ ਅਪਰੋਚ ਉਹਦਾ ਇੱਕੋ ਏਜੰਡਾ ਟੂ ਕੋਜ਼ ਮੈਕਸੀਮਮ ਲੌਸ ਟੂ ਵਿਕਰਮ ਮਜੀਠੀਆ ਅਸੀਂ ਕੋਰਟ 'ਚ ਐਜ਼ ਬਤੌਰ ਉਹਨੂੰ ਪਾਰਟੀ ਬਣਾਇਆ ਹੋਇਆ ਸੁਪਰੀਮ ਕੋਰਟ 'ਚ ਬਣਾਇਆ ਸੀ ਜਿਹੜੀ ਪਟੀਸ਼ਨ ਗਾਂਹ ਫਾਈਲ ਕਰਾਂਗੇ ਉਸ 'ਚ ਵੀ ਦੱਸਿਆ ਜਾਏਗਾ ਜੀ ਬਾਵਜੂਦ ਇਸ ਦੇ ਹੀ ਹੈਡ ਨੋ ਰਾਈਟ ਟੂ ਟੇਕ ਓਵਰ ਦ ਇਨਵੈਸਟੀਗੇਸ਼ਨ ਆਫ ਵਿਕਰਮ ਮਜੀਠੀਆ ਹੀ ਟੂਕ ਇਟ ਅਪੋਨ ਹਿਮਸੈਲਫ ਜਦ ਉਹਨੇ ਇਨਕੁਆਇਰੀ ਸ਼ੁਰੂ ਕੀਤੀ ਹੈ ਇਹ ਗੱਲ ਮੰਨ ਲਓ ਹਾਈ ਕੋਰਟ ਤੋਂ ਓਹਲੇ ਰੱਖੀ ਗਈ ਔਰ ਉਹਦੀ ਜਿਹੜੀ ਰਿਪੋਰਟ ਸੀ ਸੁਪਰਸੀਡ ਹੋ ਗਈ ਸੀ ਔਰ ਉਹ ਹਾਈ ਪਾਵਰ ਕਮੇਟੀ ਦੀ ਰਿਪੋਰਟ ਬਣ ਗਈ ਸੀ ਇਸ ਗੱਲ ਦਾ ਉਸਨੂੰ ਇਲਮ ਸੀ ਫਿਰ ਵੀ ਕਲੈਂਡਰਸਟਾਈਨ ਤਰੀਕੇ ਨਾਲ ਉਹਨੇ ਉਹਦੀ ਰਿਪੋਰਟ ਪਹਿਲਾਂ ਲੀਕ ਕਰਾਈ 2018 ਵਿੱਚ ਕੁਛ ਨਹੀਂ ਬਣਿਆ ਹਾਈ ਕੋਰਟ ਨੇ ਕੋਈ ਆਰਡਰ ਨਹੀਂ ਦਿੱਤਾ ਤਾਂ ਉਹਨੇ ਕਲੈਂਡਰਸਟਾਈਨ ਤਰੀਕੇ ਨਾਲ ਉਸਨੂੰ ਉਸ ਰਿਪੋਰਟ ਨੂੰ ਜਿਹੜੀ ਜਾਂ ਮਰਜ ਹੋ ਗਈ ਹੈ ਜਾਂ ਸੁਪਰਸੀਡ ਹੋ ਗਈ ਹੈ ਉਹਦੇ ਉੱਤੇ ਪਰਚਾ ਦੇ ਦਿੱਤਾ ਪਰਚਾ ਦੇਣ ਦੇ ਬਾਅਦ ਹੁਣ ਉਹਨੂੰ ਏਡੀਜੀਪੀ ਪ੍ਰਿਜ਼ਨ ਬਣਾ ਦਿੱਤਾ ਹੈ ਸੋ ਦੈਟ ਮੈਕਸੀਮਮ ਨੁਕਸਾਨ ਡਿਸਕੰਫਰਟ ਦਾ ਸਾਨੂੰ ਕੋਈ ਇਸ਼ੂ ਨਹੀਂ ਹੈ ਹਿਸ ਲਾਈਫ ਸ਼ੁੱਡ ਬੀ ਸੇਫ ਐਂਡ ਦੇਰ ਸ਼ੁੱਡ ਬੀ ਨੋਟ ਐਨੀ ਫਾਲਸ ਇੰਪਲੀਕੇਸ਼ਨ ਅੱਜ ਤੁਹਾਡੇ ਰਾਹੀਂ ਵੀ ਇਹ ਦੱਸ ਰਹੇ ਹਾਂ ਕਿ ਇਹ ਦੋ ਗੱਲਾਂ ਵਿੱਚੋਂ ਕੁਝ ਨਾ ਕੁਝ ਜ਼ਰੂਰ ਹੋਏਗਾ। ਅਕਾਲੀ ਦਲ ਨੇ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਉਹਦੀ ਬੈਰਕ ਦੇ ਵਿੱਚ ਕੈਮਰੇ ਸੀਸੀ ਲਾਉਣ ਬਾਰੇ ਗੱਲ ਕੀਤੀ ਦੇਖੋ ਜੋ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਹੋਵੇ ਕੋਈ ਆਪੱਤੀ ਨਹੀਂ ਪਰ ਕਿਸੇ ਦੀ ਪ੍ਰਾਈਵੇਸੀ ਕਿਸੇ ਦੀ ਡਿਗਨਿਟੀ ਨੂੰ ਹਮੇਸ਼ਾ ਸਰਵੇਲੈਂਸ ਵਿੱਚ ਰੱਖਣਾ ਦੋ ਤਰੀਕੇ ਦੇ ਮਾਪਦੰਡ ਨਹੀਂ ਹੋ ਸਕਦੇ। ਨਵਜੋਤ ਸਿੰਘ ਸਿੱਧੂ ਨੂੰ ਇੱਕ ਲਿਵਰ ਦਾ ਬਲੱਡ ਟੈਸਟ ਕਰਾਉਣ ਵਾਸਤੇ 4 ਦਿਨ ਵਾਸਤੇ ਏਸੀ ਹਸਪਤਾਲ ਪੀਜੀ ਲੈ ਗਏ ਦੂਜੇ ਪਾਸੇ ਇੱਥੇ ਉਹਨਾਂ ਨੂੰ ਹਰ ਤਸ਼ੱਦਦ ਦਾ ਸਾਹਮਣਾ ਕਰਨਾ ਪੈ ਰਿਹਾ ਸੋ ਇਹ ਗੱਲ ਬਿਲਕੁਲ ਤੁਹਾਡੇ ਸਾਹਮਣੇ ਆਉਣੀ ਚਾਹੀਦੀ ਹੈ। ਜਿਹੜੇ ਬੰਦੇ ਦੇ ਪਰਿਵਾਰ ਨੇ ਮੇਰੇ ਦਾਦਾ ਜੀ ਦੇ ਉੱਤੇ ਗੋਲੀ ਚਲਾਈ ਹੈ ਜਿਹੜੇ ਬੰਦੇ ਨੇ ਵਿਕਰਮ ਦੇ ਖਿਲਾਫ ਇਹ ਕੇਸ ਪਿਛਲੇ ਕੈਪਟਨ ਦੇ ਅੰਡਰ ਚੰਨੀ ਦੇ ਅੰਦਰ ਇਹਦੇ ਅੰਡਰ ਜਿਹਦੀ ਸਗੀ ਮਾਸੀ ਸਾਡੇ ਪਰਿਵਾਰਕ ਮੈਂਬਰ ਉਸ ਟਾਈਮ ਤੋਂ ਰੰਜੇ ਉਹਨੂੰ ਜੇਲ੍ਹ ਦੇ ਦਰ ਬਣਾਉਣਾ ਬਿਲਕੁਲ ਸਾਡੇ ਵਾਸਤੇ ਬਿਲਕੁਲ ਕਲੀਅਰ ਹੈ ਕਿ ਸਰਕਾਰ ਕੀ ਕਰ ਰਹੀ ਹੈ ਜੇ ਇਸ ਚੀਜ਼ ਨੂੰ ਅਸੀਂ ਹਾਈਲਾਈਟ ਕਰਨਾ ਚਾਹੁੰਦੇ ਕਿ ਜੇ ਸਾਡੇ ਭਰਾ ਨੂੰ ਕੱਲ੍ਹ ਕੁਛ ਹੁੰਦਾ ਹੈਗਾ ਅਦਾਲਤ ਆਪਣੇ ਤਰੀਕੇ ਦੇ ਨਾਲ ਕਰੇ ਜੋ ਉਹਦੇ ਪ੍ਰਿਜ਼ਨ 'ਤੇ ਜੋ ਹੱਕ ਹੈ ਉਹ ਹੱਕ ਉਹਨੂੰ ਮਿਲਣੇ 'ਚ ਜਿੰਨਾ ਤੰਗ ਕਰਨਾ ਤੁਸੀਂ ਕਰ ਲਓ ਲੇਕਿਨ ਜੇਲ੍ਹ ਵਿੱਚ ਰਹਿ ਕੇ ਵੀ ਜ਼ਿੰਦਾ ਰਹਿਣਾ ਹਰੇਕ ਕੈਦੀ ਦਾ ਹੱਕ ਹੁੰਦਾ ਹੈ ਇਹੋ ਜਿਹੇ ਬੰਦੇ ਨੂੰ ਬਣਾ ਕੇ ਸਾਨੂੰ ਆਪਣੇ ਭਰਾ ਦੀ ਜ਼ਿੰਦਗੀ ਦਾ ਵੀ ਡਰ ਹੈ ਤੇ ਉਹਦੇ ਉੱਤੇ ਝੂਠਾ ਕੀ ਕੁਛ ਉੱਥੇ ਅੰਦਰ ਬਣ ਸਕਦਾ ਸਾਨੂੰ ਬਾਹਰ ਬੈਠੇ ਕਿਸੇ ਨੂੰ ਕੁਛ ਪਤਾ ਤੱਕ ਨਹੀਂ ਲੱਗਦਾ। ਬਿਲਕੁਲ ਹਰਪ੍ਰੀਤ ਸਿੰਘ ਸਿੱਧੂ ਹੋਊਗਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹਰਪ੍ਰੀਤ ਸਿੰਘ ਸਿੱਧੂ ਤਾਂ ਇਹ ਸਰਕਾਰ ਹੋਊਗੀ।
ਗਵਰਨਰ ਸਾਹਿਬ ਨੂੰ ਅਸੀਂ ਰਿਪ੍ਰੈਜ਼ੈਂਟੇਸ਼ਨ ਦੇ ਦਿੱਤੀ ਹੈਗੀ। ਗਵਰਨਰ ਸਾਹਿਬ ਸਾਡੀ ਰਿਪ੍ਰੈਜ਼ੈਂਟੇਸ਼ਨ ਲੈ ਕੇ ਜੋ ਕਰਨਗੇ ਉਹ ਸਾਨੂੰ ਬਾਅਦ ਨੂੰ ਪਤਾ ਲੱਗੂਗਾ ਉਹ ਕੀ ਐਕਸ਼ਨ ਲੈਂਦੇ। ਅਸ਼ੋਕ ਜਲਦੀ ਆ।